ਜਿੱਥੇ ਕਿਹਾ ਜਾਂਦਾ ਹੈ ਕਿ ਵਕਤ ਹੀ ਇੱਕ ਕੀਮਤ ਹੈ। ਸੋ ਹਰ ਵਕਤ ਦੀ ਕੀਮਤ ਹੈ, ਟਾਈਮ ਇਜ਼ ਦਾ ਮਨੀ। ਸੋ ਮਿਸਿਸਾਗਾ ਬਰੈਂਪਟਨ ਦੇ ਰੈਜ਼ੀਡੈਂਟਸ ਜਿਹੜਾ ਕਿ ਬਾਰਡਰ ਏਰੀਆ ਪੈਂਦਾ ਹੈ, ਗੋਰਵੇ ਡਰਾਈਵ ਦੇ ਉੱਪਰ ਜਿਹੜੇ ਰੇਲ ਫਾਟਕ ਹੈ, ਜਿਹੜੀ ਰੇਲਵੇ ਕ੍ਰਾਸਿੰਗ ਹੈ, ਉਸ ਏਰੀਆ ਦੇ ਲੋਕ ਕਾਫੀ ਪਰੇਸ਼ਾਨ ਹੈ ਕਿ ਸਵੇਰੇ ਦੁਪਹਿਰੇ ਸ਼ਾਮੀ ਜਿਸ ਟਾਈਮ ਉੱਥੋਂ ਗੱਡੀਆਂ ਨਿਕਲਦੀਆਂ CN ਰੇਲ ਦੀਆਂ, ਉਹਨਾਂ ਨੂੰ ਕਾਫੀ ਦੇਰ ਉੱਥੇ ਵੇਟ ਕਰਨਾ ਪੈਂਦਾ ਹੈ। ਸੋ ਆ ਪ੍ਰੋਜੈਕਟ ਸੀਗਾ, ਕਾਫੀ ਲਿੰਗਰ ਹੈ, ਕਾਫੀ ਡਿਲੇ ਹੈ ਪ੍ਰੋਜੈਕਟ ਦੇ ਅੰਦਰ, ਜਿੱਥੇ ਕਿ ਓਵਰਹੈਡ ਜਾਂ ਅੰਡਰਗਰਾਊਂਡ ਬ੍ਰਿਜ ਇੱਥੇ ਬਣਨਾ। ਸੋ ਆ ਮਿਸਿਸਾਗਾ ਦਾ ਜਿਹੜਾ ਏਰੀਆ ਹੈ, ਮਿਸਿਸਾਗਾ ਮਾਲਟਨ, ਸੋ ਬਰੈਂਪਟਨ ਦਾ ਬਾਰਡਰ ਹੈ, ਬਰੈਂਪਟਨ ਦਾ ਵਾਰਡ ਨੰਬਰ 8 ਔਰ ਮਿਸਿਸਾਗਾ ਦਾ ਵਾਰਡ ਨੰਬਰ 5 ਉੱਥੇ ਏਰੀਆ ਪੈਂਦਾ। ਸੋ ਬਰੈਂਪਟਨ ਦੇ ਔਰ ਮਿਸਿਸਾਗਾ ਦੇ ਰੈਜ਼ੀਡੈਂਟਸ ਨੇ ਸਾਨੂੰ ਅਪਰੋਚ ਕੀਤੀ ਕਿ ਆ ਪ੍ਰੋਜੈਕਟ ਪੈਂਡਿੰਗ ਹੈ, ਕੋਈ ਵੀ ਸੁਣਵਾਈ ਨਹੀਂ ਹੁੰਦੀ, ਉਹਨਾਂ ਦੇ ਏਰੀਆ ਦੇ ਕਾਉਂਸਲਰ ਸੁਣਦੇ ਨਹੀਂ ਔਰ ਅਸੀਂ ਬਹੁਤ ਪਰੇਸ਼ਾਨ ਹੁੰਦੇ ਹਾਂ। ਸਾਡੀ ਪ੍ਰਾਈਮ ਏਸ਼ੀਆ ਦੀ ਟੀਮ ਨੇ ਉੱਥੇ ਵਿਜ਼ਿਟ ਕੀਤਾ, ਏਰੀਆ 'ਤੇ ਦੇਖਿਆ ਔਰ ਅਸੀਂ ਆਪ ਸਟਕ ਹੋਏ ਉੱਥੇ। ਜਦ ਰੇਲ ਆ ਰਹੀ ਸੀ ਉੱਥੇ 15 ਮਿੰਟ ਸਾਨੂੰ ਵੇਟ ਕਰਨਾ ਪਿਆ। ਜਦ ਅਸੀਂ ਉੱਥੇ ਦੇਖਿਆ ਗਰਾਊਂਡ 'ਤੇ ਜਿਹੜੇ ਬੋਰਡ ਲੱਗੇ ਹੈ, ਉੱਥੇ ਬਰੈਂਪਟਨ, ਸਿਟੀ ਆਫ ਬਰੈਂਪਟਨ ਔਰ ਸਿਟੀ ਆਫ ਮਿਸਿਸਾਗਾ ਦੇ ਬੋਰਡ ਲੱਗੇ ਹੈ, ਸਾਈਨ ਲੱਗੇ ਹੈ ਔਰ ਲਿਖਿਆ ਕਿ ਐਂਟੀਸਪੇਟਡ ਪ੍ਰੋਜੈਕਟ ਸਟਾਰਟਸ ਇਨ ਫਾਲ 2022, ਮਤਲਬ ਸੈਪਟੰਬਰ 2022 'ਚ ਪ੍ਰੋਜੈਕਟ ਸਟਾਰਟ ਹੋਣਾ ਸੀਗਾ। ਅਸੀਂ ਹੁਣ ਫੈਬਰਰੀ ਮਾਰਚ 2023 ਦੇ ਹਾਲੇ ਤੱਕ ਪ੍ਰੋਜੈਕਟ ਸਟਾਰਟ ਨਹੀਂ ਹੋਇਆ। ਅਸੀਂ ਕਾਉਂਸਲਰ ਆਫਿਸ ਵਾਰਡ 5 ਜਿੱਥੇ ਕਿ ਕਾਉਂਸਲਰ ਕੈਰੋਲੀਨ ਪੈਰਿਸ਼ ਉਹ ਮੌਜੂਦ ਹੈ, ਉਹਨਾਂ ਦੇ ਆਫਿਸ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕੋਈ ਵੀ ਇਹਦੇ 'ਤੇ ਵਰਜ਼ਨ ਦੇਣ ਲਈ ਮਨਾ ਕਰਤਾ, ਲੇਕਿਨ ਵਾਇਆ ਈਮੇਲ ਕੋਰਸਪੋਂਡੈਂਸ ਉਹਨਾਂ ਨੇ ਦੱਸਿਆ ਕਿ ਮਿਸਿਸਾਗਾ ਦੀ ਤਰਫ ਤੋਂ ਸਾਰਾ ਪ੍ਰੋਜੈਕਟ ਓਕੇ ਹੈ, ਡਿਲੇ ਜਿਹੜੀ ਹੈ ਸਿਟੀ ਆਫ ਬਰੈਂਪਟਨ ਦੀ ਤਰਫ ਤੋਂ ਹੈ। ਐਂਟੀਸਪੇਟਡ ਇੱਥੇ ਬੋਰਡ ਵੀ ਲੱਗੇ, ਐਂਟੀਸਪੇਟਡ ਜਿਹੜਾ ਸੀਗਾ 2022 'ਚ ਪ੍ਰੋਜੈਕਟ ਸ਼ੁਰੂ ਹੋਣਾ ਸੀ। ਲੋਕਾਂ ਦੀ ਅਗਰ ਅਸੀਂ ਇਹ ਕੈਮਰੇ ਨੂੰ ਦਿਖਾਈਏ, ਇੱਥੇ ਲਾਈਨਅਪ ਵੀ ਲੱਗੀ ਹੋਈ ਹੈ ਗੱਡੀਆਂ ਦੀ, ਕਾਫੀ ਦੇਰ, ਅੱਧਾ ਘੰਟਾ, ਅੱਧੇ ਘੰਟਾ, 40 ਮਿੰਟ ਵੀ ਉਹਨਾਂ ਨੂੰ ਇੱਥੇ ਵੇਟ ਕਰਨਾ ਪੈ ਜਾਂਦਾ ਹੈ। ਸੋ ਇੱਕ ਇਸ਼ੂ ਹੈ, ਕੰਸਰਨ ਹੈ ਰੈਜ਼ੀਡੈਂਟਸ ਦਾ ਮਿਸਿਸਾਗਾ ਮਾਲਟਨ, ਕਿਉਂਕਿ ਅੱਜ ਦੀ ਡੇਟ 'ਚ ਟਾਈਮ ਹੀ ਮਨੀ ਹੈ, ਪੈਸਾ ਹੀ ਜੋ ਟਾਈਮ ਹੈ ਉਹਦੀ ਹੀ ਵੈਲਿਊ ਮਨੀ ਹੈ। ਅਗਰ ਟਾਈਮ ਵੇਸਟ ਕਰਦੇ ਹੋ ਅੱਧਾ ਘੰਟਾ, ਤੁਸੀਂ ਆਪਣੀ ਮੀਟਿੰਗਸ 'ਤੇ ਨਹੀਂ ਪਹੁੰਚ ਸਕਦੇ। ਸੋ ਗੱਡੀ ਨੂੰ ਅਸੀਂ ਵੀ ਦੇਖੀਏ, ਹਲੇ ਸਾਨੂੰ 10-15 ਮਿੰਟ ਹੋ ਗਏ ਖੜੇ, ਹਲੇ ਤੱਕ ਗੱਡੀ ਇੱਕ ਵਾਰ ਫਰੰਟ 'ਤੇ ਗਈ, ਇੱਕ ਵਾਰ ਬੈਕ ਗਈ ਹੈ। ਸੋ ਇਸ਼ੂ ਨੂੰ ਐਡਰੈਸ ਕਰਨ ਲਈ ਜਿਹੜੇ ਵੀ ਸਾਡੇ ਇਲੈਕਟਿਡ ਰਿਪਰੈਜ਼ੈਂਟੇਟਿਵ ਹੈ ਉਹਨਾਂ ਨੂੰ ਰੈਜ਼ੀਡੈਂਟਸ ਦਾ ਸੁਣਨਾ ਚਾਹੀਦਾ। ਅਸੀਂ ਦੇਖਦੇ ਹਾਂ ਕੁਛ ਰੈਜ਼ੀਡੈਂਟਸ ਦਾ ਕੰਸਰਨ ਕੀ ਕਹਿਣਾ ਹੈ। ਕਿੰਨੇ ਸਾਲਾਂ ਤੋਂ, ਪਿਛਲੇ 40 ਸਾਲਾਂ ਤੋਂ ਉਹਨਾਂ ਦੀ ਡਿਮਾਂਡ ਹੈ ਜਿਹੜੀ ਹਰ ਇਲੈਕਸ਼ਨ 'ਚ ਕਹੀ ਜਾਂਦੀ ਹੈ ਲੇਕਿਨ ਪੂਰੀ ਨਹੀਂ ਹੁੰਦੀ। ਅਸੀਂ ਰੈਜ਼ੀਡੈਂਟਸ ਦਾ ਕੰਸਰਨ ਸੁਣਦੇ ਹਾਂ, ਫਿਰ ਕੋਸ਼ਿਸ਼ ਕਰਦੇ ਹਾਂ ਅਗਰ ਕੋਈ MP, MPP ਜਾਂ ਕਾਉਂਸਲਰ ਇਹਦੇ ਉੱਪਰ ਕੁਝ ਗੱਲਬਾਤ ਕਰ ਸਕੇ। ਜੀ ਕਾਫੀ ਸਾਲ ਸਾਨੂੰ ਉੱਥੇ ਵੀ ਰਹਿੰਦਿਆਂ ਨੂੰ ਹੋਏ ਪਹਿਲਾਂ, ਅਤੇ ਇਹ ਉਦੋਂ ਦਾ ਹੀ ਰੇਲਵੇ ਕ੍ਰਾਸਿੰਗ ਇਸ ਤਰ੍ਹਾਂ ਦਾ ਹੈਗਾ। ਅਤੇ ਉਸ ਤੋਂ ਬਾਅਦ ਅਸੀਂ ਬਰੈਂਪਟਨ 'ਚ ਆ ਗਏ, ਅਤੇ ਅੱਜ ਵੀ ਸਟਿਲ ਉਹ ਇਸੇ ਤਰ੍ਹਾਂ ਦਾ ਹੀ ਹੈਗਾ ਕਿ ਲੋਕਾਂ ਨੂੰ ਬੜਾ ਸਵੇਰੇ ਵੇਟ ਕਰਨਾ ਪੈਂਦਾ, ਲੋਕਾਂ ਦਾ ਟਾਈਮ ਖਰਾਬ ਹੁੰਦਾ ਹੈਗਾ। ਸੋ ਆਈ ਡੋਂਟ ਨੋ, ਉੱਥੇ ਸਾਈਨ ਵੀ ਲੱਗੇ ਹੋਏ ਨੇ ਕਿ ਇਹ ਬਣਨਾ ਹੈਗਾ ਔਰ 22 ਦੇ ਸਾਈਨ ਲੱਗੇ ਸੀਗੇ, ਅਤੇ ਪਰ ਅੱਜ ਤੱਕ ਕੋਈ ਕਿਸੇ ਨੇ ਉਹ ਸ਼ੁਰੂਆਤ ਨਹੀਂ ਕੀਤੀ। ਅਤੇ ਦੂਸਰੀ ਗੱਲ ਆ ਵੀ ਉਹ ਰੇਲਵੇ ਕ੍ਰਾਸਿੰਗ ਇੰਨਾ ਟੁੱਟਾ ਹੁੰਦਾ ਹੈਗਾ, ਇੰਨੀ ਉਹਦੀ ਖਸਤਾ ਹਾਲਤ ਹੈਗੀ ਆ ਕਿ ਹਰ ਇੱਕ ਗੱਡੀ ਜਿਹੜੀ ਉਹ ਇੰਨੀ ਸਲੋ ਹੋ ਕੇ ਜਾਂਦੀ ਆ, ਔਰ ਮੇਰਾ ਖਿਆਲ ਆ ਵੀ ਉਹਨਾਂ ਦੀ ਸਸਪੈਂਸ਼ਨ ਔਰ ਉਹਨਾਂ ਦੇ ਟਾਇਰਾਂ ਨੂੰ ਵੀ ਨੁਕਸਾਨ ਤਾਂ ਹੁੰਦਾ ਹੋਏਗਾ, ਜਿੱਥੇ ਕਿ ਉਹਨਾਂ ਦਾ ਟਾਈਮ ਵੇਸਟ ਵੀ ਜ਼ਰੂਰ ਹੁੰਦਾ ਹੈਗਾ। ਦੇਖੋ ਸਿਸਟਮ ਤੋਂ ਤਾਂ ਨਿਤਨ ਜੀ ਇਹੋ ਹੀ ਆ ਕਿ ਉਹ ਇਹ ਠੀਕ ਹੋਣਾ ਚਾਹੀਦਾ, ਔਰ ਫਿਊਚਰ ਦੇ ਵਿੱਚ ਦੇਖੋ ਸਿੰਗਲ ਟਰੈਕ ਹੈਗਾ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ ਵੀ ਇੱਥੇ ਬਹੁਤਾ ਵੱਡਾ ਬ੍ਰਿਜ ਬਣਨਾ ਹੈਗਾ, ਤਾਂ ਕਿ ਉਹਦੇ ਨਾਲ ਦਾ ਹੀ ਬ੍ਰਿਜ ਫਿੰਚ ਦੇ ਉੱਤੇ ਬਣਿਆ ਹੋਇਆ ਆਲਰੇਡੀ, ਔਰ ਉਹ ਉਦੋਂ ਜਦੋਂ ਅਸੀਂ ਆਏ ਸੀ ਉਦੋਂ ਦਾ ਹੀ ਬਣਿਆ ਹੈਗਾ, ਔਰ ਉੱਧਰ ਦੀ ਲੋਕ ਬੜੇ ਸੋਹਣੇ ਲੰਘ ਰਹੇ, ਉਹ ਹਾਈਵੇ ਲਾਗੇ ਲੈ ਲੈਂਦੇ 427 ਜਿਹੜਾ ਹੈਗਾ। ਸੋ ਇੱਧਰੋਂ ਜਿਹੜੇ ਲੋਕ ਜਾਂਦੇ ਨੇ ਉਹ ਇੰਨੀ ਪਰੇਸ਼ਾਨੀ ਹੈਗੀ ਸਵੇਰੇ ਹਰ ਇੱਕ ਨੂੰ, ਤੋਂ ਹਰ ਇੱਕ ਬੰਦਾ ਸਵੇਰੇ ਸਵੇਰੇ ਕੰਮ 'ਤੇ ਜਾਣ ਨੂੰ ਮੈਡ ਜ਼ਰੂਰ ਹੁੰਦਾ ਹੈਗਾ ਵੀ ਮੈਂ ਕਿਉਂ ਇੱਧਰ ਫਸ ਗਿਆ ਹੈਗਾ, ਅਤੇ ਉਹ ਸਾਰੇ ਉੱਥੇ ਯੂ ਟਰਨ ਵੀ ਮਾਰਦੇ ਨੇ, ਐਕਸੀਡੈਂਟ ਹੋਣ ਦੇ ਵੀ ਚਾਂਸਿਸ ਬਣਦੇ ਨੇ। ਸੋ ਅਸੀਂ ਚਾਹੁੰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਇਹਦਾ ਸ਼ੁਰੂਆਤ ਕੀਤੀ ਜਾਵੇ। MP ਸਾਡੇ ਮਿਨਿਸਟਰ ਜਿਹੜੇ ਹੈਗੇ ਨੇ ਉਹ ਇਹਦੇ ਵੱਲ ਧਿਆਨ ਦੇਣ, ਤਾਂ ਕਿ ਜਿਹੜੀ ਇਹ ਲੋਕਾਂ ਦੀ ਮੰਗ ਹੈਗੀ ਹੈ ਪੂਰੀ ਹੋ ਸਕੇ। ਅਸੀਂ ਤਾਂ ਜਦੋਂ ਸਮਝੋ ਵੀ ਇੱਥੋਂ ਸ਼ੁਰੂਆਤ ਕਰੀ ਦੀ ਆ, ਉਹ ਆਈ ਦਾ ਸਟੀਲ ਕ੍ਰਾਸ ਕਰਕੇ ਦੂਰੋਂ ਹੀ ਲਾਈਟਾਂ ਦੇਖ ਲਈਦੀਆਂ, ਅਤੇ ਉੱਥੋਂ ਹੀ ਲੈਫਟ ਟਰਨ ਲੈ ਲਈਦਾ, ਅਤੇ ਉਹ ਫਿਰ ਉੱਪਰ ਦੀ ਫਿੰਚ ਲੈ ਕੇ ਹਾਈਵੇ ਲੈ ਕੇ ਜਾਈਦਾ ਹੈਗਾ। ਔਰ ਜੇ ਤੁਸੀਂ ਮਾਲਟਨ ਨੂੰ ਆਉਂਦੇ ਹੋ, ਸਮਝੋ ਤੁਹਾਡਾ ਅੱਧਾ ਘੰਟਾ ਖਰਾਬ ਹੁੰਦਾ, ਔਰ ਕਿਸੇ ਵੇਲੇ ਤਾਂ 2 ਟ੍ਰੇਨਸ ਵੀ ਆ ਜਾਂਦੀਆਂ, ਇੱਕ ਗੋਸਟ ਟ੍ਰੇਨ ਹੀ ਇੱਧਰ ਆਉਂਦੀਆਂ ਹੈਗੀਆਂ, ਔਰ ਉਹ ਇੰਨੀਆਂ ਸਲੋ ਹੁੰਦੀਆਂ ਹੈਗੀਆਂ ਤਾਂ ਕਿ ਉੱਥੇ ਅੱਧਾ ਘੰਟਾ ਲੱਗ ਜਾਂਦਾ ਤਕਰੀਬਨ। ਬਸ ਇਹੋ ਹੀ ਆ ਕਿ ਵੀ ਉਹ ਪੂਰਾ ਧਿਆਨ ਦੇ ਕੇ ਇਹਨੂੰ ਜਲਦੀ ਤੋਂ ਜਲਦੀ ਇਹਦਾ ਸ਼ੁਰੂਆਤ ਕਰਾਉਣਾ, ਔਰ ਇਹਨੂੰ ਇਹ ਤਾਂ ਹੈ ਨਹੀਂ ਵੀ ਓਵਰਨਾਈਟ ਬਣ ਜਾਣਾ ਹੈਗਾ, ਫਿਰ ਵੀ ਇਹਨੂੰ ਸਾਲ 2 ਸਾਲ ਲੱਗ ਜਾਣਗੇ। ਸੋ ਮੇਰਾ ਖਿਆਲ ਆ ਵੀ ਸ਼ਾਇਦ ਜ਼ਰੂਰ ਧਿਆਨ ਦੇਣਗੇ ਇਹਦੇ ਵੱਲ। ਸੋ ਸਿਟੀ ਆਫ ਬਰੈਂਪਟਨ ਦੇ ਅਸੀਂ ਨੁਮਾਇੰਦਿਆਂ ਨੂੰ ਰੀਚ ਕੀਤਾ, ਅਸੀਂ ਜਿਹੜਾ ਵਾਰਡ 8 ਦੇ ਰੋਡ ਪਾਵਰ ਔਰ ਪੈਟ ਫੋਰਟਨੀ ਉਹਨਾਂ ਨੂੰ ਟਰਾਈ ਕੀਤਾ ਰੀਚ ਕਰਨ ਦਾ। ਉਹਨਾਂ ਦਾ ਕਹਿਣਾ ਹੈ ਕਿ ਡਿਲੇ ਸੀਗਾ, ਪ੍ਰੋਜੈਕਟ ਕੰਪਲੀਕੇਟਡ ਸੀ, ਲੇਕਿਨ ਇਹ 'ਚ ਇਸ਼ੂ ਸੀਗੇ। ਇਸ ਚੱਕਰਾਂ 'ਚ ਕੁਛ ਡਿਲੇਜ਼ ਦੇ ਹੋਰ ਵੀ ਕਾਰਨ ਹੋ ਸਕਦੇ ਹੈ, ਲੇਕਿਨ ਅਸੀਂ ਜਾਣਾਂਗੇ ਪੈਟ ਫੋਰਟਨੀ ਜਿਹੜੇ ਕਿ ਵਾਰਡ 8 ਦੇ ਰੀਜਨਲ ਕਾਉਂਸਲਰ ਉਹਨਾਂ ਤੋਂ ਕਿ ਕੀ ਸਾਰੇ ਮਾਮਲੇ ਦੀ ਹੈ ਉਮੀਦ
ਔਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਪ੍ਰੈਲ 2023 ਚ ਪ੍ਰੋਜੈਕਟ ਸ਼ੁਰੂ ਹੋ ਜਾਏਗਾ 1 ਸਾਲ ਲਈ। ਜਿਹੜਾ ਟੋਰਬਰਮ ਤੇ ਅੰਡਰਗਰਾਊਂਡ ਬ੍ਰਿਜ ਬਣਿਆ ਸੀਗਾ ਰੇਲ ਟ੍ਰੈਫਿਕ ਨੂੰ ਬੜੀ ਸਹੂਲਤ ਹੋਈ, ਉਹ ਮਿਸਿਸਾਗਾ ਨੇ ਬਣਾਇਆ ਸੀਗਾ, ਸਿਟੀ ਆਫ ਮਿਸਿਸਾਗਾ ਨੇ। ਤੇ ਆਹ ਜਿਹੜਾ ਪ੍ਰੋਜੈਕਟ ਹੈ ਗੋਰਵੇ ਡਰਾਈਵ ਤੇ ਆ ਬਣਾਊਗੀ ਸਿਟੀ ਆਫ ਬਰੈਂਪਟਨ। ਲੇਕਿਨ ਪਾਰਟੀਸ ਇਨਵੋਲਵ ਜ਼ਿਆਦਾ ਹੋਣ ਕਰਕੇ, ਕੰਪਲਿਕੇਸ਼ਨਸ ਜ਼ਿਆਦਾ ਹੋਣ ਕਰਕੇ ਡਿਲੇ ਹੋ ਗਿਆ। ਸੋ ਰੈਜ਼ੀਡੈਂਟਸ ਨੂੰ ਆ ਤਸੱਲੀ ਘੱਟ ਤੋਂ ਘੱਟ ਹੋਈ ਹੈ ਕਿ ਅਪ੍ਰੈਲ 'ਚ ਆ ਪ੍ਰੋਜੈਕਟ ਸ਼ੁਰੂ ਹੋਏਗਾ ਐਜ਼ ਪਰ ਦਾ ਕਮਿਟਮੈਂਟ ਆਫ ਜਿਹੜੇ ਕਾਉਂਸਲਰਸ ਹੈ ਸਿਟੀ ਦੇ, ਦੋਨੋਂ ਸਿਟੀਆਂ ਦੇ। Yeah, so thank you for having me here. Yeah, and you know there was a little bit of complications there for the underground fiber optical and all that, but the tender was already done. It was all signed, the agreement last week. It's almost $50 million there. And we're taking the lead on that as City of Brampton because Mississauga took the lead on this other one on Torbram. So it's about $13.5 million split 3 ways. We pay 13.5, Mississauga pays 13.5 in CN. So the agreement was already signed last week. CN is just signing their agreement now. So it's supposed to be starting maybe hoping around April, you know, the end of March, April construction. And it's going to be about a year and a half. The road is going to be closed, and I know those residents have been waiting. I drive by there too, and when the train comes, it blocks everything. So everything's ready to go, and hoping within maybe in about a month, construction will be starting. Yeah, and I agree. Well, you know, like I said, I drove by there too, like the one on Torbram. You get stuck there for hours. So we were supposed to start, but they wanted to do the one on Torbram first. Now, this one here was supposed to start in 2022, but because of all the complications underground, they had to do more studies. So I kind of delayed it that 5-6 months. The agreement, like I said, has been signed last week. Tender's gone out. Everything's good. And CN is just preparing their paperwork to sign it. And they're saying construction at the end of March, beginning of April, give or take a couple of weeks. And it's about a year and a half. That road's going to be closed off. And finally, you know, those residents would get a bridge just like the one on Torbram, which doesn't interfere with the railroad tracks and the train. Well, I won't blame CN or City of Brampton or Mississauga, but when they actually did everything, the budget, because of construction costs, everything went up. That was one thing they looked at. So now it looks like it came in budget, because once it goes over the RFP, the budget, they have to go back out and you find more money. So thank God that everything worked out well there. But it was mostly about all the fiber optical and all the stuff underground that the CN was worried about. They worked that out now, and everything was signed last week, and CN is just signing their papers now. Yeah, I'm very happy. You know, Karen Parrish from Mississauga really pushed for this, and she got me involved because I'm one of the area councillors there, and she's the area councillor on her side. And we were hoping to start this about 6-7 months ago. I know, and we put up signs. We did that. Well, actually, Karen was the one who came up and said, put up signs, let the residents know. And I don't want the residents to feel we promised them before the election. Now the election's over. The construction is going to start. They're going to be receiving notices, and it's about time that, you know, these residents do get it, because, like I said, it's been over 4 years. And they did the one on Torbram. Maybe they should have started that one first and then Torbram, but it was the opposite way. I guess CN, that's how they wanted it, and they'll have everything ready to go. So for the next year and a half, it's going to be a little bit complicated. The road will be closed, but the bridge will be done.